baby. Every time I think of you, you make me smile. Baby, I'll be your every dream, and you should know. Baby, I never ever wanna let you go. जिंदगी की नींदों की सुबह इश्क है, बड़ी खूबसूरत सी सजा इश्क है, हमको प्यार हुआ पूरी हुई दुआ। जिंदगी की नींदों की सुबह इश्क है, बड़ी खूबसूरत सी सजा इश्क है, हमको प्यार हुआ पूरी हुई दुआ। चल चले कहीं उड़ के हम चले कहीं, आसमां इश्क है, ख्वाहिशों सा खुला है, मुझको छू गया एक एहसास अनछुआ, जैसे कोई नशा आसमां में घुला है। प्यार हुआ हमको प्यार हुआ पूरी हुई दुआ, हमको प्यार हुआ पूरी हुई दुआ। चाहतों का खुदा मुझको इतना यूं देगा, बेफिकर चला अपनी ये डगर चला, क्या पता था कि दिल तेरी खातिर रुकेगा। प्यार हुआ हमको प्यार हुआ पूरी हुई दुआ, हमको प्यार हुआ पूरी हुई दुआ। रोशन है ये जमीन आसमान सब इश्क के दम से, ढलते हैं दिन और रात इश्क के ही दम से। ओ खुशियों के बेशुमार बेहिसाब से सिक्के खनके, दिल की अब हर मुराद इश्क के ही दम से। तू है मेरा खुदा अब न होना जुदा, कर दे करम के दिल ये चैन पाएगा। मौला मौला रे शुक्र तेरा मौला रे, रूबरू हुआ है मेरा यार। हो मौला मौला रे शुक्र तेरा मौला रे, रूबरू हुआ है मेरा अब तेरे सारे ही हम हैं मेरे, अब
सजदा कर दे करम के दिल ये चैन पाएगा। मौला मौला रे शुक्र तेरा मौला रे। सो आओ साथ संगत जी सारे बड़े प्यार दे नाल आनंद साहिब जी दा कीर्तन करिए। एंड जो भी आप जी ने कीर्तन दे सत्कार वो जो माया भेंट कीती है इट्स ऑल गोना गो डाउन टू चैरिटी। एवरी ईयर दासरां दे मुंदरियां ते वालियां दित्तियां जांदियां ने। सो जो भी आप जी ने कीर्तन दे सत्कार वो जो माया भेंट कीती है इट्स ऑल गोना गो डाउन टू दैट चैरिटी। सो समूह संगतां दा बहुत बहुत धन्यवाद। थैंक यू फॉर ऑल द लव एंड फॉर ऑल द सपोर्ट एंड ऑल द ब्लेसिंग्स। नाउ ब्लेसिंग्स एंड आवर अरदास आर ऑलवेज विद यू। महाराज मे ऑलवेज बी विद यू। कापड़ पथ परमेश्वर राखी भोजन कीर्तन नीत। Just like this cloth that maintains the dignity of this body, may Waheguru become that cloth for you and for all of our families and protects us from any kind of negative influence that are around us. May Maharaj always be your support. So, ਇਹ ਅਰਦਾਸਾਂ ਸਾਡੇ ਸਾਰਿਆਂ ਦੀ ਹਨ। Thank you so much for all the support again. ਆਓ ਬੜੇ ਪਿਆਰ ਦੇ ਨਾਲ ਅਨੰਦ ਸਾਹਿਬ ਜੀ ਦਾ ਕੀਰਤਨ ਕਰੀਏ ਉਪਰੰਤ ਦਾਸ ਇਜਾਜ਼ਤ ਦੇਵੇਗਾ। राम कली महला तेजा आनंद एक ओंकार सतगुर प्रसाद आनंद पया मेरी माए सतगुरु मैं पाया सतगुर का पाया सहज से थे मन वजिया वधाया राग रतन परवार करिया सबद गावन आया शब्दों का गावो हरि के राम मन जने वसाया कह नानक आनंद होवा सतगुरु मैं पाया हे मन मेरे आखो सदर हो हर नाले हर नागर हो तू मन मेरे दुख सब विसारना अंगीकार हो करे तेरा कारज सब सुवारना सतनागरा समरथ स्वामी सुख मन हर सारे कह नानक मन मेरे सदर हो हर नाले साचे साहेबा क्या नहे करते रह करता तेरा सब कुछ है जिस दे सो पावे सदा सुपत सलाह तेरे नाम मन वसावे नाम जन के मन वसया वाद शब्द करे रे कह नानक सच्चे साहिब क्या नहीं करते रे साता नाम मेरा आधारो सात नाम आधार मेरा जन उठा सब गवाया कर सात सत मन राय वसया जन इच्छा सब पुजाया सदा कुर्बान के का गुरु वैठो जसिया एह वडियाया नानक सुन हो संतो शब्द तरो प्यारो साचा नाम मेरा आधारो वाज पंच शब्द तित कर सभागर शब्द वाज कला जित कर धारिया पंच दूत तद वास के ते काल कंटक मारिया सुर करम पाया तुद जिन को से नाम हर के लागे कह नानक कै सुख हो आकत कर अनहद वाज अनद सुनो हो बड़ भाग हो सगल मनोरथ पूरे पार ब्रह्म प्रभ पाया उतरे सगल सूरे सुने सच बाणी संत साजन पे सर से पूरे गुर ते जाने सुनते पुनित कहते भगत सत गुर रह आगे वाज अनहद तुर सरोज पाहत दिवस रात दोए दाए दाया खेले सगल जगत चंगे आया पर आया वाट धर्म हजूर कर लिया पापने के नेड़े के दूर जिने नाम ते आया रैम सकत काल नानक ते मुख उजने के ते छुटे ना so
ਕਰਨੀ, ਸੇਵਾ ਪ੍ਰਵਾਨ ਕਰਨੀ, ਕੀਰਤਨ ਵਿਚਾਰ ਕਰਦੇ ਬੇਅੰਤ ਫੁੱਲਾਂ ਹੋਈਆਂ ਨੇ ਦਾਸ ਖਿਮਾ ਦਾ ਜਾ ਚੁੱਕਿਆ ਹੈ। ਸੋ ਆਓ ਗੱਜ ਕੇ ਪਤੇ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਥਾਂ ਸਤਿਸੰਗ ਪਾਸ਼ਾ ਜੋ ਤਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਵਨ ਤ੍ਰਿਪੰਡ ਦੇ ਪਾਠ ਦਰਸ਼ਨ ਦਾ ਚੰਨ ਤਰਕੇ ਬੋਲੋ ਜੀ। ਪੰਜਾਂ ਪਿਆਰਿਆਂ ਚੌਂ ਸਾਹਿਬਜ਼ਾਦਿਆਂ ਚਾਲੀਆਂ ਉੱਤਿਆਂ ਟੀਂ ਤੱਕੀਆਂ ਤੱਕੀਆਂ ਜਿਹਨਾਂ ਨਾਮ ਜਪਿਆ ਵੰਡ ਛਕਿਆ ਦੇ ਕੇ ਲਾਏ ਤੇ ਲਾਏ ਦੇ ਕੇ ਅੰਗਿਟ ਕੀਤਾ ਤਿੰਨ ਦੀ ਪੁਆਇ ਚੰਨ ਤਰਕੇ ਬੋਲੋ ਜੀ। ਜਿਹਨਾਂ ਸਿੰਘਾਂ ਸਿੰਘ ਧਰਮੇ ਸੀ ਤੇ ਬੰਦ ਬੰਦ ਕਿਤਾਏ ਖੋਪਰੇ ਹੋਈ ਚਰਖੇ ਚੜਿਆ ਨਜ਼ਰ ਆਏ ਗਏ ਗੁਰਦੁਆਰਿਆਂ ਸੇਵਾ ਲਈ ਕੁਰਬਾਨੀਆਂ ਕੀਤੀਆਂ ਗੁਰਸਿੱਖ ਨੂੰ ਮੁੱਖਣੀ ਮੋੜਿਆ ਤਿੰਨਾਂ ਦੀ ਕਮਾਈ ਜਾਣ ਕਰਕੇ ਬੋਲੋ ਜੀ। ਪੰਜਾਂ ਤਖਤਾਂ ਸਰਬਤ ਗੁਰਦੁਆਰਿਆਂ ਗੁਰਧਾਮਾਂ ਬੰਗਿਆਂ ਨਿਸ਼ਾਨਾਂ ਧਿਆਨ ਦਰਗੀਆਂ ਬੋਲੋ ਜੀ। ਪ੍ਰਥਮ ਹੈ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤਾਵਾ ਚਿਤਾਵਨ ਕਸਰਤ ਕਾ ਸਰਬ ਸਤ ਜਹਾਨ ਖਾਲਸਾ ਜੀ ਤਾਂ ਤਰ ਚੜਿਆ ਦੇਖ ਤੇ ਬੰਦੇ ਪ੍ਰਤੀ ਪੈ ਪੰਥ ਕੀ ਤੀਸਰੇ ਸਾਹਿਬ ਦੀ ਸਹਾਇ ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ। ਸਿੱਖਰ ਸਿੱਖੀ ਦਾਨ ਕੇ ਸੰਗ੍ਰਹਿ ਦਾਨ ਵਧੀਕ ਦਾਨ ਵਿਸਾ ਦਾਨ ਪ੍ਰਸਾ ਦਾਨ ਦਾਨਾ ਸਰਦਾਨ ਆਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਚੌਂਕੀਆਂ ਚੰਡੇ ਪੁੱਗੇ ਤਲ ਧਰਮ ਕਾ ਜੈਕਾਰ ਖਾਲਸਾ ਜੀ ਦੇ ਬੋਲਵਾਲੇ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਪਦ ਰੱਖਾ ਵਾਹਿਗੁਰੂ ਹੈ ਕਲਪੁਰਖ ਪੰਥੇ ਸਦਾ ਸਾਹਿਦਾ ਧਰ ਜੀਓ ਸ੍ਰੀ ਨਨਕਾਣਾ ਸਾਹਿਬ ਤੇਰੇ ਗੁਰਦੁਆਰੇ ਗੁਰਤਹਾਂ ਦੀ ਉਹ ਖਾਲਸਾ ਪੰਥ ਵਿਛੜ ਗਏ ਤਿੰਨਾਂ ਦੇ ਖੁੱਲੇ ਦਰਸ਼ਨ ਦਰਕ ਸੇਵਾ ਸੰਭਾਰ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਜੀ ਇਹ ਟਮਾਣਿਆਂ ਦੇ ਮਾਣ ਮਿਤਾਣਿਆ ਤਾਂ ਲੋਟਣ ਜੋਠ ਨਿਆਸਰਨ ਦੇ ਆਸਰੇ ਜਬਰ ਤੱਕ ਜਮਾਲ ਸਾਹਿਬ ਜੀ ਤਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਸ ਜੀ ਆਪ ਦੇ ਪਾਵਨ ਚਰਨਾਂ ਕੌਣ ਚਰਦਾਸ ਤੇ ਉਹਦੀ ਬੇਨਤੀ ਹੈ ਜੀ ਆਪਣੀ ਕਿਰਪਾ ਸੁਰਿੰਦਰ ਕੌਰ ਜਿੰਦੂ ਦਾ ਬੇਟਾ ਕਾਕਾ ਅਰਮਜੀਤ ਸਿੰਘ ਜੱਗੂ ਦੀ ਕੁੜਮਾਈ ਸਰਦਾਰ ਸਰੂਪ ਸਿੰਘ ਜੀ ਕੰਗ ਬੀਬੀ ਸ਼ਿਵਿੰਦਰ ਕੌਰ ਜੀ ਕੰਗ ਦੀ ਬੇਟੀ ਹਰਕਮਲ ਕੌਰ ਜੀ ਨਾਲ ਨਿਰਵਿਘਨਤਾ ਸਹਿਤ ਗੁਰਮਰਿਆਦਾ ਅਨੁਸਾਰ ਹੋਇਆ ਸੱਚੇ ਪਾਤਸ਼ਾਹ ਜੀ ਕਿਰਪਾ ਕਰਨੀ ਮਿਹਰਾਂ ਕਰਨੀਆਂ ਇਹਨਾਂ ਦੋਨਾਂ ਪਰਿਵਾਰਾਂ ਦੇ ਸਿਰ ਤੇ ਆਪਣਾ ਮਿਹਰ ਪ੍ਰਿਆਤ ਰੱਖਣਾ ਜਦੋਂ ਗੁਰੂ ਰਾਮਦਾਸ ਗੁਰ ਸਿੱਖੀ ਜੀਵਨ ਚੜ੍ਹਦੀ ਕਲਾ ਚਰਨਾਂ ਦੇ ਪ੍ਰੀਤ ਕੀ ਪਰਿਵਾਰ ਸੁੱਖ ਸ਼ਾਂਤੀ ਤੰਦਰੁਸਤੀਆਂ ਵਰਤੀਆਂ ਜੀ ਪਰਿਵਾਰਾਂ ਦੇ ਅਗਲੇ ਹੋਣ ਵਾਲੇ ਸਾਰੇ ਕਾਰਜਾਂ ਵਿੱਚ ਆਪ ਜੀ ਨੇ ਸਹਾਈ ਹੋਣਾ ਕਿਰਪਾ ਕਰਨੀ ਸਦਾ ਸਦਾ ਆਪਣਾ ਮਿਹਰ ਪ੍ਰਿਆਤ ਰੱਖਣਾ ਕਾਕਾ ਅਰਮਜੀਤ ਸਿੰਘ ਅਤੇ ਬੇਟੀ ਹਰਕਮ ਕੌਰ ਜੀ ਸਿਰ ਤੇ ਸਦਾ ਮਿਹਰ ਪ੍ਰਿਆਤ ਰੱਖਣਾ ਨਾਮ ਦੀ ਸੀਸ ਬਖਸ਼ੀ ਕਰਨੀ ਸੱਚੇ ਪਾਤਸ਼ਾਹ ਜੀ ਉਹਨਾਂ ਖੁਸ਼ੀ ਮੁੱਖ ਰੱਖਦੇ ਹੋਏ ਜੰਡੂ ਪਰਿਵਾਰ ਵੱਲੋਂ ਸੱਚੇ ਪਾਤਸ਼ਾਹ ਜੀ ਗੁਰੂ ਘਰ ਸਾਹਿਬ ਪਾਠ ਪ੍ਰੰਪ ਕਰਾਏ ਸਨ ਜਿਨ੍ਹਾਂ ਦੇ ਨਿਰਵਿਘਨਤਾ ਸਹਿਤ ਭੋਗ ਪਾਏ ਗਏ ਅਤੇ ਪਰਿਵਾਰ ਵੱਲੋਂ ਸਾਰਾ ਦਿਨ ਅੰਮ੍ਰਿਤ ਵੇਲੇ ਤੋਂ ਲਾ ਕੇ ਗੁਰੂ ਕੇ ਲੰਗਰ ਦੀ ਸੇਵਾ ਕਰਾਈ ਗਈ ਹੈ ਸਤਿਗੁਰੂ ਜੀ ਕਿਰਪਾ ਕਰਨੀ ਜੰਡੂ ਪਰਿਵਾਰ ਦੇ ਸਿਰ 'ਤੇ ਇਸੇ ਤਰ੍ਹਾਂ ਆਪਣਾ ਮਿਹਰ ਪ੍ਰਿਆਤ ਰੱਖਣਾ ਗੁਰੂ ਘਰ ਆ ਕੇ ਸੇਵਾ ਕਰਨ ਦਾ ਬਲ ਦਰਬ ਕਰੁਣਾ ਦੀ ਸੀਸ ਪਰਿਵਾਰ ਵਿੱਚ ਸੁੱਖ ਸ਼ਾਂਤੀ ਚੜ੍ਹਦੀਆਂ ਕਲਾ ਬਖਸ਼ ਕਰਨੀ ਦੋਨੋਂ ਪਰਿਵਾਰਾਂ ਵਿੱਚ ਪ੍ਰੇਮ ਕਰਨੀ ਦਾਤਾ ਬਖਸ਼ ਕਰਨੀ ਸੱਚੇ ਪਾਤਸ਼ਾਹ ਜੀ ਕਿਰਪਾ ਕਰਨੀ ਦੋਨੋਂ ਪਰਿਵਾਰ ਵੱਲੋਂ ਸੰਦਰ ਪਛਾ ਕੇ ਬੇਅੰਤ ਮਾਇਆ ਭੇਟਾ ਕੀਤੀ ਹੈ ਲੋਕ ਪ੍ਰਲੋਕ ਪੜ੍ਹਦੇ ਕਰੇ ਨੇ ਅੱਜ ਸਮਾਗਮ ਵਿੱਚ ਜਥੇ ਨੇ ਸੱਚੇ ਪਾਤਸ਼ਾਹ ਹਾਜ਼ਰੀ ਭਰੀ ਹੈ ਸਾਰਿਆਂ ਦੇ ਸਿਰ 'ਤੇ ਉਹਨਾਂ ਦੇ ਸਿਰ 'ਤੇ ਆਪਣਾ ਮਿਹਰ ਪ੍ਰਿਆਤ ਰੱਖਣੇ ਸਦਰ ਪੰਥ ਦੀ ਸੇਵਾ ਕਰਨ ਦਾ ਬਲ ਬਖਸ਼ਣਾ ਜੀ ਕਿਰਪਾ ਕਰਨੀ ਆਈਆਂ ਸੰਗਤਾਂ ਦੀਆਂ ਹਾਜ਼ਰੀ ਦਰ ਪ੍ਰਵਾਨ ਕਰਨੀਆਂ ਤੇਰੇ ਕੋਲ ਭੇਟਾ ਦਰ ਪ੍ਰਵਾਨ ਕਰਨੀ ਸਭ ਸੰਗਤਾਂ ਦਰ ਪ੍ਰਵਾਨ ਆਮਦਾਨ ਗੁਰ ਸਿੱਖੀ ਜੀਵਨ ਚੜ੍ਹਦੀ ਕਲਾ ਚਰਨਾਂ ਦੀ ਕੀਤੀ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਤੰਦਰੁਸਤੀਆਂ ਬਖਸ਼ਣ ਜੀ ਆਪ ਜੀ ਦੀ ਰਾਤ ਬਹੁਤ ਬਾਣੀ ਦੇ ਪਾਠ ਕਰਦਿਆਂ ਪਾਠੀ ਸਿੰਘਾਂ ਕੋਲ ਨੇ ਕੰਪ ਨੇ ਪਿਕਲ ਦੋਤੀਆਂ ਅੱਖਰ ਵਾਧਾ ਘਾਟਾ ਕੁਛ ਮਾਫ਼ ਕਰਨਾ ਕੀਰਤਨ ਕਰਦਿਆਂ ਵਿਚਾਰਾਂ ਕਰਦਿਆਂ ਦੀ ਦੋਤੀਆਂ ਮਾਫ਼ ਕਰਨੀਆਂ ਜੀ ਪਰਿਵਾਰ ਵੱਲੋਂ ਜਦ ਤੇ ਕੜਾਹ ਪਛਾਹ ਦੀ ਹਾਜ਼ਰ ਦਰ ਤੇ ਪ੍ਰਵਾਨ ਹੋਵੇ ਪ੍ਰਵਾਨ ਹੈ ਪ੍ਰਸਾਦ ਸਤਸੰਗ ਜੀ ਵਰਤਾਉਣ ਦੀ ਅੱਗੇ ਬਖਸ਼ੇ ਜੀ ਪਾਵਨ ਪਵਿੱਤਰ ਹੁਕਮਨਾਮੇ ਬਖਸ਼ੀ ਕਰਕੇ ਸੰਗਤਾਂ ਨੂੰ ਖੁਸ਼ੀਆਂ ਬਖਸ਼ੇ ਜੀ ਸੁੱਖ ਹੋਵੇ ਨਾਮ ਚੇਤਾ ਨਾਨਕ ਨਾਮ ਚੜ੍ਹਦੀ ਕਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ ਦੋਹਰਾ ਜਪੇ ਅਕਾਲ ਕੀ ਤਬੇ ਚਲਾਇਓ ਸਾਧ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਗ੍ਰੰਥ ਜੀ ਮਾਨਿਓ ਜੋ ਰੱਬ ਕੋ ਮਿਲਵੋ ਚਾਹੇ ਖੋਜ ਸ਼ਬਦ ਮੈਂ ਰਾਜ ਕਰੇਗਾ ਆਕੀ ਰਹੇ ਨਾ ਕੋਏ ਪਾਰਵੇ ਸੰਗ ਲੇਂਗੇ ਬਚੇ ਸ਼ਰਮ ਜੋ ਵਾਹਿਗੁਰੂ ਨਾਮ ਜਹਾਜ ਹੈ
ਜੋ ਸ਼ਰਧਾ ਕਰਸੇ ਹੁੰਦੇ ਗੁਰਪਾਰ ਉਤਾਰਨ ਜੋ ਸ਼ਰਧਾ ਕਰਸੇ ਹੁੰਦੇ ਗੁਰਪਾਰ ਉਤਾਰਨ ਹਾਰ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਜੀਓ ਆਇਓ ਸ਼ਰਨ ਦੀਨ ਦੁਖ ਭੰਜਨ ਚਿਤੋਂ ਬਿਲਾਵਲ ਮਹਿਲਾ ਪੰਜਵਾਂ ਦਰਸ਼ਨ ਦੇਖਤ ਦੋਖ ਨਸੇ ਕਬੂ ਨ ਹੋਵੋ ਦ੍ਰਿਸ਼ਟੀ ਅਗੋਚਰ ਜੀ ਕੈ ਸੰਗ ਬਸੇ ਰਹਾਓ ਪ੍ਰੀਤਮ ਪ੍ਰਾਣੀ ਆਧਾਰ ਸੁਆਮੀ ਪੂਰ ਰਹੇ ਪ੍ਰਭ ਅੰਤਰ ਜਾਮੀ ਕਿਆ ਗੁਣ ਤੇਰੇ ਸਾਰ ਸਮਾਰੀ ਸਾਸ ਸਾਸ ਪ੍ਰਭ ਤੁਝ ਹੈ ਕਿਤਾਰੀ ਕਿਰਪਾ ਨਿਧ ਪ੍ਰਭ ਦੀਨ ਦਿਆਲਾ ਜੀ ਚੰਤ ਕੀ ਕਰੋ ਪ੍ਰਤਪਾਲਾ ਆਠ ਪਹਿਰ ਤੇਰਾ ਨਾਮ ਜਨ ਜਾਪੇ ਨਾਨਕ ਪ੍ਰੀਤ ਲਾਈ ਪ੍ਰਭ ਆਪੇ ਆਠ ਪਹਿਰ ਤੇਰਾ ਨਾਮ ਜਨ ਜਾਪੇ ਨਾਨਕ ਪ੍ਰੀਤ ਲਾਈ ਪ੍ਰਭ ਆਪੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰ ਹੋ ਕੇ ਦੋਨਾਂ ਪਰਿਵਾਰਾਂ ਨੇ ਆਸ਼ੀਸ ਲਈ ਹੈ ਮਹਾਰਾਜ ਦੀ ਪਰਵਾ ਮਹਾਰਾਜ ਦਾ ਫਰਮਾਨ ਹੈ ਕਿ ਦਰਸ਼ਨ ਦੇਖਤ ਦੁੱਖ ਨਸੇ ਦਰਸ਼ਨ ਆਪਾਂ ਕਹਿੰਦੇ ਦੇਖਣੇ ਨੂੰ ਹੁਣ ਆਪਾਂ ਕਿੰਨੇ ਬੰਦੇ ਰੋਜ਼ ਦੇਖਦੇ ਹਾਂ ਪਰ ਉਹਨਾਂ ਨੂੰ ਜਾਣਦੇ ਨਹੀਂ ਜੋ ਜਪਜੀ ਪੜ੍ਹਦੇ ਹਨ ਗੁਰੂ ਚਾਪ ਪੜ੍ਹਿਆ ਜਿਨ੍ਹਾਂ ਨੇ ਉਹਨਾਂ ਨੂੰ ਗੁਰਦੁਆਰਾ ਦੂਰੋਂ ਦਿਖ ਜਾਏ ਤਾਂ ਉੱਥੇ ਮੱਥਾ ਟੇਕਦੇ ਨੇ ਉਹਨੂੰ ਪਤਾ ਵੀ ਇੱਥੇ ਕੀ ਹੈ ਸੋ ਗੁਰਸਿੱਖ ਨੂੰ ਉਹ ਨਾਮ 'ਤੇ ਜਪਦਾ ਹੀ ਹੈ ਜਿਹੜੇ ਰੱਬ ਨੂੰ ਪਿਆਰ ਕਰਦੇ ਹਨ ਉਹਨਾਂ ਨੂੰ ਪਤਾ ਕਿ ਦਰਸ਼ਨ ਕੀ ਚੀਜ਼ ਹੈ ਜੇ ਪਤਾ ਨਹੀਂ ਹੈ ਤਾਂ ਮਹਾਰਾਜ ਗੁਰੂ ਅਮਰਦਾਸ ਕਹਿੰਦੇ ਡਿੱਠੇ ਮੁਕਤ ਨਾ ਹੋਵੇ ਜੇ ਤਾਂ ਸ਼ਬਦ ਨਾ ਕਰੇ ਵਿਚਾਰ ਤੋ ਰੋਜ਼ ਮੱਥਾ ਟੇਕ ਹੀ ਜਾਓ ਜੇ ਗੁਰੂ ਗ੍ਰੰਥ ਸਾਹਿਬ ਬਾਰੇ ਆਪ ਨੂੰ ਨੌਲੇਜ ਨਹੀਂ ਹੈ ਆਪ ਨੂੰ ਪਤਾ ਨਹੀਂ ਵੀ ਆ ਤਾਂ ਬੁੱਕ ਰੱਖੀਏ ਫਿਰ ਕੁਛ ਨਹੀਂ ਮਿਲਣਾ ਜੇ ਬਾਣੀ ਦਾ ਪਤਾ ਹੈ ਬਾਣੀ ਕੀ ਪਾਵਰ ਹੈ ਭਾਵੇਂ ਜਪਜੀ ਸਾਹਿਬ ਪੜ੍ਹਦੇ ਹਾਂ ਮੂਲ ਮੰਤਰ ਪੜ੍ਹਦੇ ਹਾਂ ਗੁਰੂ ਦਾ ਇੱਕ ਸ਼ਬਦ ਵੀ ਕੀਮਤੀ ਹੀਰਾ ਹੈ ਮਹਾਰਾਜ ਦਾ ਦਰਸ਼ਨ ਦੇਖਤ ਦੋਖ ਨਸੇ ਕਿ ਦਰਸ਼ਨ ਦੇਖ ਜੀਵਾਂ ਗੁਰ ਤੇਰਾ ਸਿੱਖ ਨੂੰ ਰੋਜ਼ ਦਰਸ਼ਨ ਹਨ ਜੇ ਜਪਜੀ ਪੜ੍ਹਦਾ ਹੈ ਚੱਲਦਾ ਵੀ ਪੜ੍ਹਦਾ ਹੈ ਕੰਮ ਕਰਦੇ ਪੜ੍ਹਦਾ ਹੈ ਬਾਣੀ ਪੜ੍ਹਦਾ ਹੈ ਉਹ ਦਰਸ਼ਨ ਹੀ ਕਰਿਆ ਗੁਰੂ ਮਹਾਰਾਜ ਦੇ ਕਿ ਦਰਸ਼ਨ ਦੇਖਣ ਦੇ ਨਾਲ ਪਾਓ ਗੁਰੂ ਕਾ ਜੇ ਸ਼ਬਦ ਜਪਣ ਦੇ ਨਾਲ ਅੰਦਰ ਝਾਤੀਆਂ ਚਲਕੇ ਚਲਦੀਆਂ ਨੇ ਮਹਾਰਾਜ ਉਹ ਫਿਰ ਪ੍ਰਾਣ ਆਧਾਰ ਸੁਆਮੀ ਪੂਰ ਰਹੇ ਪ੍ਰਵੰਤਰ ਜਾਮੀ ਮਹਾਰਾਜ ਕਹਿੰਦੇ ਨੇ ਵੀ ਦਰਸ਼ਨ ਦੇਖਤ ਦੁੱਖ ਨਸੇ ਕਬੂ ਨ ਹੋਵੋ ਦਰਸ਼ ਅਗੋਚਰ ਜੀ ਕਸਮ ਬਤੇ ਮਹਾਰਾਜ ਮੇਰੇ ਤੋਂ ਕਦੇ ਛੁਪੀ ਨਾ ਅਗੋਚਰ ਨਾ ਹੋਈ ਮੇਰੇ ਨਾਲ ਮੇਰਾ ਖਿਆਲ ਰੱਖੀ ਗੁਰੂ ਨਾਨਕ ਪਾਤਸ਼ਾਹ ਨੇ ਬਚਨ ਦਿੱਤਾ ਸੀ ਬੇਬੇ ਨਾਨਕੀ ਨੂੰ ਅਤੇ ਬਾਬਾ ਬੁੱਢਾ ਜੀ ਨੂੰ ਕਿ ਬਾਬਾ ਬੋੜਿਆ ਮੈਂ ਤੇਰੇ ਤੋਂ ਕਦੇ ਓਹਲੇ ਨਹੀਂ ਹੋਵਾਂਗਾ ਜਦੋਂ ਵੀ ਯਾਦ ਕਰਦੀ ਬਾਬਾ ਬੁੱਢਾ ਜੀ ਰਾਤ ਤੋਂ ਸਮਾਧੀ ਉਦੋਂ ਹਾਜ਼ਰ ਮਹਾਰਾਜ ਹੋ ਜਾਂਦੇ ਤੋ ਪਰਮੇਸ਼ੁਰ ਤੋਂ ਇਹ ਦੁਆ ਮੰਗਦੇ ਨੇ ਸ਼ਬਦ ਦੇ ਅੰਦਰ ਕਿ ਮੇਰੇ ਤੋਂ ਕਦੇ ਪਰਦਾ ਨਾ ਰੱਖੀ ਮਹਾਰਾਜ ਮੈਨੂੰ ਦਰਸ਼ਨ ਦੀ ਜੋ ਮੈਂ ਤੈਨੂੰ ਚੇਤਾ ਕਰਾਂ ਹਾਜ਼ਰ ਹੋਏ ਅਤੇ ਰੱਬ ਆਪਣੇ ਪਿਆਰ ਦੇ ਨਾਲ ਹੀ ਹੁੰਦਾ ਉਹ ਪਰਮੇਸ਼ੁਰ ਜਿਸ ਨਾਲ ਕਿਆ ਗੁਣ ਤੇਰੇ ਸਾਰ ਸਮਾਰੀ ਸਾਹ ਸਾਪ ਤੁਸੀਂ ਹੇ ਮਹਾਰਾਜ ਤੇਰੇ ਗੁਣ ਕੀ ਬਿਆਨ ਕਰ ਸਕਦਾ ਹੈ ਸਵਾਸ ਸਾਹ ਤੇਰੀ ਮੈਂ ਚੇਤਨਾ ਰੱਖਾਂ ਚੇਤੇ ਰੱਖਾਂ ਐਸੀ ਮੈਨੂੰ ਬਖਸ਼ਿਸ਼ ਕਰ ਕਿਰਪਾ ਨਿਰਪ੍ਰਭ ਦੀਨ ਦਿਆਲਾ ਜੀ ਜੰਦ ਕੀ ਕਰੋ ਪਤਪਾਲਾ ਇਨਸਾਨ ਹੀ ਨਹੀਂ ਕਿੰਨੇ ਜੰਦ ਪੈਦਾ ਕੀਤੇ ਨੇ ਜੋ ਅੱਖਾਂ ਨਾਲ ਦੇਖ ਵੀ ਨਹੀਂ ਸਕਦੇ ਆਪਾਂ ਉਹ ਸਭ ਨੂੰ ਰੋਜ਼ੀ ਦੇ ਰਹੇ ਉਹ ਨਹੀਂ ਦੇ ਰਿਹਾ ਵੀ ਇਹ ਪਾਪੀ ਹੈ ਪੁੰਨੀ ਹੈ ਚੋਰ ਹੈ ਕਿ ਸਾਧ ਹੈ ਰੋਜ਼ੀ ਸਭ ਨੂੰ ਦੇਣ ਵਾਲਾ ਪਰਮੇਸ਼ਰ ਦੇ ਕਿਰਪਾ ਨਿਰਪ੍ਰਭ ਦੀਨ ਦਿਆਲਾ ਜੀ ਜਨ ਕੀ ਕਰੋ ਪਿਤਪਾਲਾ ਆਠ ਪੈਰ ਤੇਰਾ ਨਾਮ ਜਨ ਜਾਪੇ ਨਾਨਕ ਪ੍ਰੀਤ ਲਾਈ ਪ੍ਰਭਾਪੇ ਇਹ ਪੂਰੀ ਡਿਗਰੀ ਨਾਮ ਜਪਣੀ ਆਪਾਂ ਕਹਿੰਦੇ ਵੀ ਮੈਂ ਫਿਰ ਪਾਠ ਕਰ ਲਿਆ ਸ਼ਾਮ ਨੂੰ ਕਰ ਲਿਆ ਇਹ ਤਾਂ ਕੁਝ ਵੀ ਨਹੀਂ ਹੈ ਅੱਠੇ ਪੈਰ ਸਵਾਸ ਤਾਸ ਸਿਮਰੋ ਗੋਬਿੰਦ ਚਲਦੇ ਫਿਰਦੇ ਕੋਈ ਸਵਾਸ ਖਾਲੀ ਰਵੇ ਨਾ ਇਹ ਪੂਰਨ ਤਾਂ ਹੈ ਨਾਮ ਜਪਣ ਦੀ ਅਤੇ ਇੱਥੇ ਕੌਰਤ ਵਰਦਾ ਪਰਮੇਸ਼ਰ ਦੇ ਕੌਣ ਰੱਬ ਕੀ ਹੈ ਫਿਰ ਬੰਦੇ ਨੂੰ ਪੁੱਛਣ ਦੀ ਲੋੜ ਨਹੀਂ ਦੱਸਣ ਦੀ ਲੋੜ ਨਹੀਂ ਉਹਦੀ ਅੱਖਾਂ ਵੀ ਬੋਲਦੀਆਂ ਨੇ ਜਵਾਨ ਵੀ ਬੋਲਦੀ ਹੈ ਵੀ ਇੱਥੇ ਅੰਦਰ ਕੀ ਬੈਠਿਆ ਉਹ ਮਹਾਰਾਜ ਕਹਿੰਦੇ ਨੇ ਇਹ ਪੂਰੀ ਡਿਗਰੀ ਕਰਨੀ ਪੈਂਦੀ ਹੈ ਨਾਮ ਜਪਣ ਨੂੰ ਐਵੇਂ ਨਹੀਂ ਵੀ ਕੱਪੜੇ ਪਾ ਲਏ ਅਤੇ ਅਸੀਂ ਹੋ ਗਏ ਫਲਾਣਾ ਹੋ ਗਏ ਇਹ ਸ਼ਬਦ ਬੋਲਦਾ ਫਿਰ ਅੰਦਰੋਂ
ਉਹਦੀ ਕੰਡੀਸ਼ਨ ਕੀ ਹੈ ਕਿ ਆਠ ਪੈਰ ਅੱਠੇ ਪੈਰ ਚਾਰ ਪੈਰ ਦਿਨ ਹੁੰਦਾ ਚਾਰ ਪੈਰ ਰਾਤ ਹੁੰਦੀ ਹੈ ਚੌਵੀ ਘੰਟੇ ਜਿੱਦਾਂ ਸਿਮਰਨ ਚੱਲ ਪਿਆ ਸਮਝੋ ਉੱਥੇ ਰੱਬ ਬੈਠਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ ਅਸੀਂ ਜੰਡੂ ਪਰਿਵਾਰ ਕੰਗ ਪਰਿਵਾਰ ਨੂੰ ਸਾਰੇ ਮਹਿਮਾਨਾਂ ਨੂੰ ਅੱਜ ਸਾਰੀ ਸਾਧ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਕਾਕਾ ਅਰੁਣਦੀਪ ਸਿੰਘ ਜੀ ਉਹ ਖੜ੍ਹੇ ਹੋਣ ਦੀ ਕਿਰਪਾਲਤਾ ਕਰਨ ਮੱਥਾ ਟੇਕ ਕੇ ਅਤੇ ਭਾਈ ਸਾਹਿਬ ਹਜ਼ੂਰਾ ਸਿੰਘ ਜੀ ਉਹਨਾਂ ਨੂੰ ਸਿਰੋਂ ਪਾਓ ਗੁਰੂ ਘਰ ਵੱਲੋਂ ਬਖਸ਼ਿਸ਼ ਕਰਨਗੇ ਬੋਲੇ ਸੋ ਨਿਹਾਲ ਭਾਈ ਗੁਰਨਵੀਤ ਸਿੰਘ ਜੀ ਰਾਜੰਗੀਲਾ ਉਹ ਵੀ ਜਥੇ ਵੱਲੋਂ ਉਹਨਾਂ ਨੂੰ ਸਿਰੋਂ ਪਾਓ ਦੇਣਗੇ ਜੀ ਬੋਲੇ ਸੋ ਨਿਹਾਲ ਹਾਂਜੀ ਆ ਜਾਓ ਬੈਠੋ ਸੋ ਸਤਿਗੁਰ ਦੀ ਕਿਰਪਾ ਕੀਤੀ ਅਜੀਤ ਸਿੰਘ ਜੀ ਬੀਬੀ ਸੁਰਿੰਦਰ ਕੌਰ ਜੀ ਮਾਨਜੋ ਭੈਣ ਜੀ ਪੁਸ਼ਪਿੰਦਰ ਕੌਰ ਜੀ ਸੋਤਾ ਪਰਿਵਾਰ ਅਤੇ ਸਾਰੀ ਸਾਧ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ ਹੈ ਸ਼ੁਭ ਦਿਨ ਦੀ ਉੱਥੇ ਪਲਿਆ ਅਤੇ ਜਦੋਂ ਮੈਂ ਆਪਣੇ ਪਿੰਡ ਜਾ ਕੇ ਨੋਟੀ ਬਣਨਾ ਤਾਂ ਉਹਨਾਂ ਨੇ ਕਹਿਣਾ ਤੈਨੂੰ ਚਮਨਾਇਆ ਹੈ ਇਹਨਾਂ ਨੇ ਨਾਨਕਿਆਂ ਨੇ ਸੋ ਮੈਂ ਤਾਂ ਨਾਨਕਿਆਂ ਦਾ ਨਾਮ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਤੁਸੀਂ ਵੀ ਲਿੱਤਰਾਂ ਨੇ ਵੱਡੇ ਵੱਡੇ ਖਿਡਾਰੀ ਪੈਦਾ ਕੀਤੇ ਨੇ ਵੱਡੇ ਵੱਡੇ ਰਾਈਟਰ ਪੈਦਾ ਕੀਤੇ ਨੇ ਆਪਣੇ ਪਿੰਡ ਦਾ ਨਾਮ ਬਣਾਓ ਆਪਣੇ ਸਮਾਜ ਦਾ ਨਾਮ ਬੱਚੀ ਜਿਹੜੀ ਆਪਣੀ ਹਰਕਮਲ ਕੌਰ ਹੈ ਸਾਡੇ ਹੱਥਾਂ 'ਚ ਪਲੀ ਆ ਅਤੇ ਤੁਸੀਂ ਐਸਾ ਕੁਛ ਕਰੋ ਕਿ ਦੁਨੀਆ ਮੰਨ ਜਾਵੇ ਸਮਾਜ ਮੰਨ ਜਾਵੇ ਬੜੀ ਲੋੜ ਆ ਤੁਹਾਡੇ ਵਰਗੇ ਨੌਜਵਾਨਾਂ ਦੀ ਤਾਂ ਮੈਂ ਧੰਨਵਾਦ ਕਰਦਾ ਸਾਡੇ ਮਾਨਯੋਗ ਭੈਣ ਜੀ ਉਮਾ ਸ਼ਰਮਾ ਜਿਹੜੇ ਕਿ ਬਹੁਤ ਜਥੇ ਨੂੰ ਸਲਾਹ ਕੇ ਗਏ ਨੇ ਉਹਨਾਂ ਨੇ ਬਹੁਤ ਲਾਈਕ ਕੀਤਾ ਸਾਡੀ ਚੈਰਿਟੀ ਨੂੰ ਵੀ ਮਾਇਆ ਦੇ ਕੇ ਗਏ ਨੇ ਅਤੇ ਉਹਨਾਂ ਨੇ ਸੀਡੀਜ਼ ਦੀ ਮੰਗ ਕੀਤੀ ਇਹ 3 ਸੀਡੀਜ਼ ਦਾ ਸੈੱਟ ਹੈ ਜੀ 10 ਪਾਉਂਡ ਦਾ ਇਹਦੇ ਵਿੱਚ ਆਨੰਦ ਕਾਰਜਾਂ ਦੀ ਵੀ ਸਾਰੀ ਡਿਟੇਲ ਹੈ ਅਤੇ ਬਹੁਤ ਕੋਸ਼ਿਸ਼ ਕਰਨ ਦੇਗ ਦੀ ਸੇਵਾ ਦਰਵਾਜ਼ੇ 'ਤੇ ਆਪਣੇ ਭਾਈ ਸਾਹਿਬ ਕਰਨਗੇ ਅਤੇ ਇੱਕ ਵਾਰ ਫਿਰ ਇਹ ਜੋ ਅੱਜ ਦਾ ਇਹ ਪ੍ਰੋਗਰਾਮ ਕਰਦਿਆਂ ਹੋਈਆਂ ਭੁੱਲਾਂ ਦੀ ਅਸੀਂ ਦੁਆ 'ਚ ਜੋੜ ਕੇ ਮੁਆਫ਼ੀ ਮੰਗਦੇ ਹਾਂ ਅਤੇ ਆਉਣ ਵਾਲੇ ਜਿਹੜੇ ਕਾਰਜ ਹਨ ਆਪ ਸਾਰੇ ਦੋਸਤਾਂ ਮਿੱਤਰਾਂ ਰਿਸ਼ਤੇਦਾਰਾਂ ਭੈਣਾਂ ਭਰਾਵਾਂ ਸਾਰਿਆਂ ਨੂੰ ਬੇਨਤੀ ਹੈ ਕਿ ਇਸੇ ਤਰ੍ਹਾਂ ਆਪ ਜੀ ਨੇ ਪਰਿਵਾਰ ਦੇ ਨਾਲ ਰਾਬਤਾ ਕਰਕੇ ਵਿਸ਼ੇਸ਼ ਤੌਰ 'ਤੇ ਸਾਡੇ ਮਾਨਯੋਗ ਭੈਣ ਜੀ ਪੁਸ਼ਪਿੰਦਰ ਕੌਰ ਜੀ ਸੋ ਇਹ ਕੰਗ ਪਰਿਵਾਰ ਦੇ ਨਾਲ ਰਾਬਤਾ ਕਰਕੇ ਆਪ ਜੀ ਨੇ ਇਸੇ ਤਰ੍ਹਾਂ ਇਹ ਜ਼ਰੂਰ ਸਹਾਈ ਹੋਣਾ ਇਹ ਨੇਪਰੇ ਚਾੜ੍ਹਨੇ ਹਨ ਅਤੇ ਬਹੁਤ ਬਹੁਤ ਧੰਨਵਾਦ ਜੀ ਭੁੱਲਾਂ ਚੁੱਕਾਂ ਦੀ ਖਿਮਾ ਫਤਿਹ ਸਾਂਝੀ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਚਾਹ ਪਾਣੀ ਲੰਗਰ ਪ੍ਰਸ਼ਾਦਾ ਛੱਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ ਧੰਨਵਾਦ
पे नया है आसमान, चारों दिशाएं हंस के बुलाए, यूं सब हुए हैं मेहरबान। हमें तो यही रब कसम से पता है, दिल पे नहीं कोई जोर, कोई जोर तेरी ओ तेरी मेरी, तू ही मेरा जुनू, तू ही तो मन्नत मेरी, तू ही रूह का सुकून, तू ही अखियों की ठंडक, तू ही दिल की है दस्तक, और कुछ ना जानू मैं, बस इतना ही जानू तुझ में रब दिखता है यारा, मैं क्या करूं, तुझ में रब दिखता है यारा, मैं क्या करूं, सजदे सर झुकता है यारा, मैं क्या करूं, तुझ में रब दिखता है यारा, मैं क्या करूं।
कैसी मजबूरी मैंने नजरों से तुझे छू लिया। ओहो कभी तेरी खुशबू कभी तेरी बातें बिन मांगे ये जहां पा लिया। तू ही दिल की है रौनक तू ही जन्मों की दौलत और कुछ ना जानूं बस इतना ही जानूं तुझ में रब दिखता है यारा मैं क्या करूं। तुझ में रब दिखता है यारा मैं क्या करूं। सजदे सर झुकता है यारा मैं क्या करूं। तुझ में रब दिखता है यारा मैं क्या करूं। मुझे तरसाए तेरा साया छेड़ के चूमता। ओह तुझ मुस्काए तुझ शर्माए जैसे मेरा है खुदा झूमता। तू ही मेरी है बरकत तू ही मेरी इबादत और कुछ ना जानूं बस इतना ही जानूं। तुझ में रब दिखता है यारा मैं क्या करूं। तुझ में रब दिखता है यारा मैं क्या करूं। सजदे सर झुकता है यारा मैं क्या करूं। तुझ में रब दिखता है यारा मैं क्या करूं।
बिन अधूरा हूँ मैं, तेरे संग पूरा हूँ मैं, करता हूँ तेरा शुक्रिया। कैसे कहूँ, कैसे कहूँ, कैसे कहूँ, कैसे कहूँ, लम्हे मुझे छू रहे ही, तो एहसास है कैसे कहूँ, दिल में नई आहटें हैं, ऐसा लगा है इनमें तेरा ही तो एहसास है। Yeah, yeah.
नसीब ज़हन नसीब तुझे चाहूं बेतहाशा तुझे चाहूं बेतहाशा ज़हन नसीब खुशबू खफा खफा है गुलशन में छुपा है कोई रंज फिजा के चिलमन में सारे सहमे नजारे हैं सोए सोए वक्त के धारे हैं और दिल में कोई कोई सी बातें हैं ओ, ओ कहने को जश्न बहारा है इश्क ये देख के हैरा है फूल से खुशबू खफा खफा है गुलशन में छुपा है कोई रंज फिजा की चिलमन में कहे वो